स्वागत है तुहाडा, मैं हां तुहाडे नाल इंद्रजीत कौर ते तुसी देख रहे हो सब तो प्रोसेमन ते पंजाब हरियाणा हिमाचल ते जम्मू कश्मीर दा नंबर वन न्यूज चैनल जी पंजाब हरियाणा हिमाचल। शुरुआत कर दे आ मुद्दे की बात दी। नशा पंजाब दे विच अहम ते वड्डा मुद्दा रहा अते इसे ते समय समय ते वख-वख सियासी पार्टियां बयानबाजियां कर दिया रहियां ने। कई दावे किते गए, कई वादे भी होए, एथों तक कि पंजाब कांग्रेस नेता अपने चोण मैनीफेस्टो दे विच नशे नूं खत्म करन दे लई एक विशेष कानून लियाउण दा भी दावा कर दिता। हालांकि हाकम धिर लगातार यह दावा करती रही है कि पंजाब दे विच नशा है ही नहीं, सगो पंजाब नूं बदनाम किया जा रहा है। पर पंजाब कांग्रेस कई बार चार हफ्ते च पंजाब चो नशा खत्म करन दा दावा कर चुकी है। तां सवाल खड़ा हुंदा है कि पंजाब चो नशे दे खात्मे लई कि कांग्रेस दे कोल कोई ब्लूप्रिंट है? नशा मुक्त पंजाब दे दावियां च किन्ना दम है? 28 दिनां च पंजाब नशा मुक्त किवें? नशे दे कैप्टन ने अपना दावा एक बार फिर तो दोहराया। कैप्टन ने कहा है कि उन्हां दी सरकार आउंदे आई चार हफ्तिया दे अंदर नशा खत्म कर दिता जाएगा। ते नशे दे लई लामबंद होण दे लई कैप्टन ने ट्विटर ते जी पंजाब हरियाणा हिमाचल दे खास प्रोग्राम डायरेक्ट विद दिनेश दी वीडियो क्लिप दा भी हवाला दिता। कैप्टन अमरिंदर सिंह ने एक बार मुड़ तो वजारत विच आउण तों पंजाब विच चार हफ्तिया विच नशा खत्म करन दा ऐलान किया है। कैप्टन अमरिंदर ने अपने ट्विटर हैंडल ते जी पंजाब हरियाणा हिमाचल दे खास प्रोग्राम डायरेक्ट विद दिनेश विच दिते गए इंटरव्यू दा हवाला देंदे होए कहा कि ओ चार हफ्तिया दे अंदर पंजाब तो नशा दूर कर देंगे ते नशे दे खिलाफ अपनी मुहिम नाल लोकां नूं जुड़न वास्ते अपील कीती। कैप्टन ने साडे खास प्रोग्राम डायरेक्ट विद दिनेश विच इत्थों तक कह दिता कि चार हफ्तिया तो भी पहला नशे नूं पंजाब तो जड़ों पुट दिता जाएगा। आपने कहा चार हफ्ते में नशा मुक्त पंजाब होगा, कैसे होगा? कोई ठोस आपने इसके लिए कोई खाका बनाया है? हमें मालूम है कौन करता है, कहां से आता है, कौन बेचता है, कौन रखता है, कौन सब कुछ करता है जी। एवरीबॉडी नोज जी। और मैं आपको बता देता हूं, चार हफ्ते की जरूरत भी नहीं, हमने पहले इनको खत्म कर देना। चोणां दे मौसम विच अजिहे दावियां दा दौर अक्सर देखा जाता है। हर सियासी पार्टी नशे दा खात्मा करन दा दावा कर रही है, पर पंजाब दी जनता दावा नहीं नशे दा खात्मा चाहती है। न्यूज डेस्क रिपोर्ट, जी मीडिया। कैप्टन दे वलों पंजाब चो नशा खत्म किते जान दे दावे ते विजय सांपला ने पलटवार किया है। सांपला ने कहा कि पंजाब च कैसीनो दा कल्चर लेके आउण वाली कैप्टन सरकार ही सी, अजे दे विच इन नशे नु किवें खत्म कर सकते ने? देखो, पंजाब नूं नशा मुक्त करना तो बहुत दूर की गल है। मैं तो कहना कि पहला वो आप नशा मुक्त तो हो, जिहड़ा आप नशे दे विच जिहड़ा संलिप्त है और आप दी उहदी जिंदगी विलासता दी जिंदगी है, उहदा दसण नूं युवावां नूं प्रेरणा देने लिए उहदे कोल कुछ नहीं है। और वह लोगों कह रहा कि मैं ये कर देंगा, झूठ से पलंदे तो बथेरे है। पांच साल वो रही सी और उस वेले तो वह कह रहा सी कि मॉल दे उत्ते भी दारू होनी चाहिए है, ਉਹ ਕਸੀਨੋ ਦਾ ਕਨਸੈਪਟ ਉਹੀ ਲੈ ਕੇ ਆਇਆ ਸੀ। ਤੇ ਕੈਪਟਨ ਅਮਰਿੰਦਰ ਸਿੰਘ ਦੇ ਨਸ਼ੇ ਨੂੰ ਲੈ ਕੇ ਕੀਤੇ ਗਏ ਦਾਅਵੇ ਦੇ ਵਿੱਚ ਕਿੰਨਾ ਦਮ ਹੈ, ਕਿੰਨਾ ਮਜ਼ਬੂਤ ਹੈ, ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਹੀ ਕਈ ਹੋਰ ਸਵਾਲ ਨੇ ਜਿਨ੍ਹਾਂ ਦੇ ਅਸੀਂ ਅੱਜ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਪਹਿਲਾ ਸਵਾਲ ਕਿ ਕੈਪਟਨ ਅਮਰਿੰਦਰ ਸਿੰਘ ਦਾ ਚਾਰ ਹਫ਼ਤੇ ਦੇ ਵਿੱਚ ਨਸ਼ਾ ਮੁਕਤ ਪੰਜਾਬ ਕਰਨ ਦਾ ਦਾਅਵਾ ਅਤੇ ਵਾਅਦਾ ਕਿਵੇਂ ਪੂਰਾ ਹੋਏਗਾ? ਆਖਿਰ ਕੀ ਸਟ੍ਰੈਟਜੀ ਹੋਏਗੀ ਇਸ ਦੇ ਲਈ, ਕਿਸ ਤਰ੍ਹਾਂ ਨਾਲ ਇਹ ਸੰਭਵ ਹੋਏਗਾ? ਅਤੇ ਦੂਜਾ ਸਵਾਲ ਕਿ ਕਾਂਗਰਸ ਦੇ ਕੋਲ ਚਾਰ ਹਫ਼ਤੇ 'ਚ ਨਸ਼ਾ ਮੁਕਤ ਕਰਨ ਦਾ ਬਲੂਪ੍ਰਿੰਟ ਕੀ ਹੈ? ਤੇ ਤੀਜਾ ਸਵਾਲ ਕਿ ਨਸ਼ਾ ਮੁਕਤ ਪੰਜਾਬ ਦੇ ਦਾਅਵਿਆਂ ਅਤੇ ਵਾਅਦਿਆਂ ਤੇ ਸਿਆਸੀ ਸਟੈਂਡ ਕੀ ਹੈ? ਵੱਖ-ਵੱਖ ਪਾਰਟੀਆਂ ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਦੇਖਦੀਆਂ ਨੇ, ਕੀ ਪ੍ਰਤੀਕਿਰਿਆ ਹੈ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਇੱਕ ਸਵਾਲ ਜੋ ਆਪਣੇ ਦਰਸ਼ਕਾਂ ਨੂੰ ਪੁੱਛ ਰਹੇ ਹਾਂ ਕਿ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋਏਗਾ? ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਸਾਡੇ ਨਾਲ ਸਾਂਝਾ ਕਰੋ। ਜਵਾਬ ਹਾਂ ਚ ਤਾਂ ਟਾਈਪ ਕਰੋ ZPHS ਸਪੇਸ ਦਿਓ Y, ਤੇ ਨਾ ਦੇ ਲਈ ਟਾਈਪ ਕਰੋ ZPHS ਸਪੇਸ ਦਿਓ N, ਤੇ ਆਪਣੇ ਜਵਾਬ 57575 ਤੇ SMS ਕਰ ਦਿਓ। कॉल भी कर सकते हो 1800 1800 3535 ते। पर उस तो पहला साढ़े आज दे खास मेहमाना दे नाल तुहाडा तारुफ करवा दिंदे आ।
ਗੁਰਚਰਨ ਸਿੰਘ ਅਰੇਵਾਲ ਜੀ ਅਕਾਲੀ ਦਲ ਦੇ ਆਗੂ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਤੇ ਗੁਰਪ੍ਰਤਾਪ ਸਿੰਘ ਮਾਨ ਜੀ ਕਾਂਗਰਸ ਦੇ ਆਗੂ ਸਾਡੇ ਨਾਲ ਮੌਜੂਦ ਨੇ ਹਰਜੀਤ ਭੁੱਲਰ ਬੀਜੇਪੀ ਆਗੂ ਇਸ ਵੇਲੇ ਜੁੜ ਚੁੱਕੇ ਨੇ ਤੇ ਤਰਲੋਚਨ ਸਿੰਘ ਲਾਲੀ ਜੀ ਆਪਣਾ ਪੰਜਾਬ ਪਾਰਟੀ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਨੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਪੰਜਾਬ ਹਰਿਆਣਾ ਹਿਮਾਚਲ ਤੇ ਸਭ ਤੋਂ ਪਹਿਲਾਂ ਮਾਨ ਸਾਹਿਬ ਮੇਰਾ ਸਵਾਲ ਤੁਹਾਡੇ ਤੋਂ ਹੀ ਹੈ 28 ਦਿਨਾਂ ਦੇ ਵਿੱਚ ਆਖਿਰ ਨਸ਼ਾ ਕਿਵੇਂ ਖਤਮ ਕਰੇਗੀ ਕਾਂਗਰਸ ਸਰਕਾਰ इंद्रजीत जी ये बहुत जिहड़ी अज तुसी वधिया डिबेट रखी है बड़ी ये संजीदा और ये एक इहो जिहा गंभीर मसला है पंजाब दा कि इहदे ते इहो जिहियां जिहड़ियां बहस हैगी है ये बहुत जिहड़ी है ये अपनियां पोलिटिकल पार्टीज़ तो उपर उठ के जिहड़ी है इहदे च करन दी लोड़ हैगी और सारियां पोलिटिकल पार्टियां नूं जिहड़ियां इहदे ते सियासत करन दी बजाए सारियां नूं एकजुट हो के ये करना चाहिए है सब तो पहला इहदा इह हैगा कि पहला सानू मनना पएगा एक्सैप्ट करना पएगा कि हाँ नशा है जे असी मन्नांगे जो हकीकी जमीनी हकीकत हैगी है कि असी जदों मन लवांगे फिर असी इहदे ते जिहड़ा है उहदे ते एक्शन भी लै सकदे हैगे आ देखो ये दो तरह की जिहड़ी एक्शन प्लैन है एक जिहड़े ड्रग पैडलर्स ने और एक सप्लाई चेन है ये जिहड़ी सप्लाई चेन और ड्रग पैडलर्स ने इन्हां नूं आइडेंटिफाई करना इन्हां दी शनाख्त करना कोई औखा काम नहीं है ये जिहड़े जिहड़े इस वेले दी जिहड़ी थले जिहड़ी जिहड़ी पुलिस दी जिहड़ी सारा अमला फैला हुंदा है उन्हां नूं सब नूं ये पता हुंदा वी उन्हां दे हल्के हल्के या उन्हां दे जिहड़े एरिए विच किहड़ा गुंडा सारा पता हुंदा है गल है नीयत दी गल है नीयत नाल जे ठोस उन्हां नूं जिहड़ियां इंस्ट्रक्शनां जाण उन्हां नूं जिहड़े हैगे आदेश जाण कि ये जड़ा है तुसीं इन्हां नूं फड़ के अंदर देने ने ये सप्लाई चेन तोड़नी है और ये जिहड़े ड्रग पैडलर नूं इन्हां नूं खत्म करना है फड़ के अंदर देना है तो मेरे ख्याल च ये 28 दिन नहीं ये 28 घंटे च हो सकता है गल है उत्तों जिहड़े संजीदा हुक्म देण दी और उस ते खड़े रहण दी और ये पंजाब कांग्रेस का वादा है ये साडे मैनीफेस्टो दे विच है कि असीं ये पूरा करांगे पंजाब नूं इस दलदल चों कढ़न दा सानूं तुहाडा वादा ठीक है तुसीं वादा कर रहे हो गुरचरण सिंह जी कि तुसीं इस वादे दे नाल सहमत हो इस दावे दे नाल सहमत हो कि 4 हफ्ते दे विच पंजाब चों नशा खत्म कर दिता जा सकदा है इंद्रजीत जी महाराजा साहब कैप्टन अमरिंदर सिंह राजे ने वह कुछ भी कह सकते हैं ਉਹ ਇਹ ਵੀ ਕਹਿ ਸਕਦੇ ਆ ਕਿ ਅਸੀਂ ਹਰ ਘਰ ਵਿੱਚ ਨੌਕਰੀ ਦੇਵਾਂਗੇ ਉਹ ਹੋਰ ਵੀ ਬਹੁਤ ਵੱਡੇ ਵੱਡੇ ਦਾਅਵੇ ਕਰ ਸਕਦੇ ਆ ਇਸ ਕਰਕੇ ਕਿਉਂਕਿ ਇਹਨਾਂ ਦੇ ਕਿਹੜਾ ਪਰਚਾ ਦਰਜ ਹੋ ਜਾਣਾ ਜਿਹੜੀਆਂ ਇਹ ਗੱਲਾਂ ਨਸ਼ੇ ਦੀਆਂ ਕਰ ਰਹੇ ਆ ਇਹ ਇਹਦੇ ਦੋ ਪੱਖ ਨੇ ਇੱਕ ਪੱਖ ਤਾਂ ਜਿਵੇਂ ਮਾਨ ਸਾਹਿਬ ਨੇ ਗੱਲ ਕੀਤਾ ਕਿ ਸਾਰਿਆਂ ਨੂੰ ਸੰਜੀਦਾ ਹੋਣਾ ਚਾਹੀਦਾ ਇੱਕ ਪੱਖ ਇਹ ਆ ਇੱਕ ਪੱਖ ਇਹ ਆ ਕਿ ਕਾਂਗਰਸ ਕੋਲ ਕੋਈ ਏਜੰਡਾ ਨਹੀਂ ਉਹ ਪੰਜਾਬ ਨੂੰ ਬਦਨਾਮ ਕਰਕੇ ਸਰਕਾਰ ਨੂੰ ਬਦਨਾਮ ਕਰਕੇ ਇਹਨੂੰ ਕੈਸ਼ ਕਰਨਾ ਚਾਹੁੰਦੇ ਆ देखो मैं हुण तुहाडे सामने कि यह नशा जिहड़ा वा बहुत माड़ी चीज़ आ कोई भी चंगा व्यक्ति इस नशे नूं ना कदे सलाउंदा ना कदे वेचण वाले की मदद करदा ते ना ही करनी चाहीदी है जिहड़ा नशा यह अंतरराष्ट्री पद्धर का एक मसला एक समस्या जिहड़ी कल्ले पंजाब दी समस्या नहीं है पंजाब दा नहीं गा यह हिंदुस्तान के अंदर यह सारा कुछ वापरदा नहीं नहीं यह कल्ले पंजाब दी समस्या नहीं है ਇਹ ਸਾਰੀ ਦੁਨੀਆ ਦੀ ਸਮੱਸਿਆ ਵਾ ਸਰ ਲੇਕਿਨ ਪੰਜਾਬ ਦੀ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਨੇ ਵੇਖਣੀ ਹੈ ਮੁੱਦਾ ਬਣਾਇਆ ਵੈਸੇ ਮੈਂ ਇੰਦਰਜੀਤ ਜੀ ਉਹੀ ਗੱਲ ਦੱਸਣੀ ਚਾਹੁੰਦਾ ਕਿ ਅੱਜ ਸਿਰਫ ਤੇ ਸਿਰਫ ਜਿਹੜਾ ਵਾਵੇਲਾ ਖੜਾ ਕੀਤਾ ਜਾ ਰਿਹਾ ਉਹ ਸਿਰਫ ਕਾਂਗਰਸ ਨੇ ਖੜਾ ਕੀਤਾ ਜਾਂ ਭਗਵੰਤ ਮਾਨ ਜੀ ਨੇ ਖੜਾ ਕੀਤਾ ਇਹਨਾਂ ਦੇ ਕੇਜਰੀਵਾਲ ਨੇ ਉਹ ਦੁਪਹਿਰੇ ਪੀ ਲੈਂਦੇ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹ ਕਹਿੰਦੇ ਆ ਜੀ ਆਪਾਂ ਨਸ਼ਾ ਮੁਕਤ ਕਰਾਂਗੇ ਸੋ ਰਾਜਾ ਸਾਹਿਬ ਦੀ ਗੱਲ ਜਿਹੜੀ ਪਹਿਲਾਂ ਗੱਲ ਕੀਤੀ ਆ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਵੀ ਪਹਿਲਾਂ ਉਹ ਆਪ ਤਾਂ ਨਸ਼ਾ ਮੁਕਤ ਹੋ ਲੈਣ ਸੋ ਗੱਲ ਮੈਂ ਪਾਸੇ ਨਾਲ ਜਾਂਦਾ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਸਮੇਂ ਦੇ ਅੰਦਰ ਜਿਹੜਾ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਆ ਨਸ਼ੇ ਬੰਦ ਕੀਤੇ ਆ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਤੱਥਾਂ ਦੇ ਆਧਾਰਿਤ ਬਹੁਤ ਵੱਡਾ ਸਬੂਤ ਹੈ ਅੱਜ ਵੀ ਤੁਸੀਂ ਕਾਗਜ਼ ਚੱਕ ਕੇ ਵੇਖ ਲਓ ਜਿੰਨੇ ਪਰਚੇ ਦਰਜ ਕੀਤੇ ਆ ਜਾਂ ਜਿਨ੍ਹਾਂ ਨਸ਼ਾ ਜ਼ਬਤ ਕੀਤਾ ਕਿਉਂਕਿ ਬਾਰਡਰ ਸਟੇਟ ਹੈ ਇਹ ਬਾਰਡਰ ਸਟੇਟ ਦੇ ਵਿੱਚ ਪਹਿਲਾਂ ਹੀ ਅਸੀਂ ਇਹ ਗੱਲ ਕਹਿੰਦੇ ਆ ਰਹੇ ਹਾਂ ਕਾਂਗਰਸ ਦਾ ਬਹੁਤ ਵੱਡਾ 10 ਸਾਲ ਰਾਜ ਰਿਹਾ ਉਸ ਰਾਜ ਦੇ ਦੌਰਾਨ ਕਾਂਗਰਸ ਨੇ ਇਸ ਬਾਰਡਰ ਨੂੰ ਸੀਲ ਨਹੀਂ ਕੀਤਾ ਬਾਰਡਰ ਤੋਂ ਨਸ਼ਾ ਆਉਂਦਾ ਰਿਹਾ ਜਿਹੜਾ ਕਿ ਅੱਗੇ ਸਪਲਾਈ ਹੁੰਦਾ ਸੀ ਸੋ ਇਸ ਕਰਕੇ ਇਹਦਾ ਪਰ ਜਿਹੜਾ ਰੌਲਾ ਵਾ ਸਭ ਤੋਂ ਵੱਧ ਮੈਂ ਮਾੜੀ ਗੱਲ ਸਮਝਦਾ ਮੇਰੀ ਇੱਕ ਗੱਲ ਸੁਣ ਲਿਓ ਜੀ ਮੈਂ ਮਾੜੀ ਗੱਲ ਸਮਝਦਾ ਮਾਨ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਲੜਾਈ ਲੜਨੀ ਆ ਰਾਜਨੀਤੀ ਦੀ ਵੋਟਾਂ ਦੀ ਤੁਸੀਂ ਮੁੱਦਿਆਂ ਦੇ ਆਧਾਰ 'ਤੇ ਲੜੋ ਪੰਜਾਬ ਨੂੰ ਬਦਨਾਮ ਕਰਕੇ ਨਾ ਲੜੋ
ਅੱਜ ਇੱਥੇ ਸਾਡੇ ਰਾਹੁਲ ਗਾਂਧੀ ਜੀ ਇੱਥੇ ਆਉਂਦੇ ਆ ਪੰਜਾਬ 'ਚ, ਹੋਰ ਕੋਈ ਗੱਲ ਨਹੀਂ ਆਉਂਦੀ। ਉਹ ਕਹਿੰਦੇ ਜੀ ਦੱਸਾਂ ਜੋ 7 ਜਵਾਨ ਨੌਜਵਾਨ ਨਸ਼ੇੜੀ ਆ। ਹੁਣ ਮੈਨੂੰ ਇਹ ਦੱਸਣ ਵੀ ਜਿੰਨੇ ਕਾਂਗਰਸ ਦੇ ਇਹਨਾਂ ਦੇ ਯੂਥ ਦੇ ਵਰਕਰ ਆ, ਕੀ ਆ 7 ਜੋ 7 ਨਸ਼ੇੜੀ ਆ? ਬੀਬਾ ਜੀ ਮੈਂ ਇਹਨਾਂ ਦੇ ਅੰਕੜੇ ਜਿਹੜੇ ਫੈਕਟ ਤੇ ਫਿਗਰ ਦੱਸ ਦਿੰਦਾ ਤੁਹਾਨੂੰ। ਪੰਜਾਬੀ ਟ੍ਰਿਬਿਊਨ 5 ਜਨਵਰੀ ਦੀ ਖਬਰ ਪੜ੍ਹ ਲਿਓ। ਅਗਸਤ 2016 ਤੋਂ ਲੈ ਕੇ 3 ਜਨਵਰੀ ਤੱਕ NDPS ਐਕਟ ਦੇ ਅਧੀਨ 1330 ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ। ਜੇ ਪੰਜਾਬ ਦੇ ਵਿੱਚ ਨਸ਼ਾ ਸੀ ਤੇ ਇਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਪਿਛਲੇ 10 ਸਾਲਾਂ ਤੋਂ ਪੰਜਾਬ ਦੇ ਵਿੱਚ, ਇਹਨਾਂ ਨੇ ਹਰੇਕ ਜ਼ਿਲ੍ਹੇ ਦੇ ਵਿੱਚ ਪੁਨਰਵ ਸੇਵਾ ਕੇਂਦਰ ਬਣਾਏ ਨੇ ਅਤੇ ਨਸ਼ਾ ਛੁਡਾਊ ਕੇਂਦਰ। ਜੇ ਨਸ਼ਾ ਹੈ ਨਹੀਂ ਫਿਰ ਇਹ ਬਣਾਉਣ ਦੀ ਕੀ ਲੋੜ ਆ? ਫਿਰ ਸਕੂਲ ਬਣਾਓ, ਹੋਰ ਹਸਪਤਾਲਾਂ ਦਾ ਜਿਹੜਾ ਸੁਧਾਰ ਕਰੋ। ਇਸ ਕਰਕੇ ਪਰ ਇਹਦੇ ਵਿੱਚ ਜਿਹੜਾ ਤਹਿ ਤੱਕ ਜਾਣਾ ਪਏਗਾ। ਮੈਂ ਇਸ ਆਪਣੇ ਜਿਹੜਾ ਤੁਹਾਡਾ ਅੱਜ ਦਾ ਮੁੱਦਾ ਉਸ ਦੇ ਉੱਪਰ ਗੱਲ ਲਿਆਵਾਂ। ਪੰਜਾਬ ਦੇ ਵਿੱਚ 3 ਰੂਟਸ ਤੋਂ ਜਿਹੜਾ ਹੈਗਾ, ਇੱਕ ਅਫਗਾਨਿਸਤਾਨ ਤੋਂ ਸਮੈਕ ਟਰੈਵਲ ਕਰਦੀ ਆ, ਮੱਧ ਪ੍ਰਦੇਸ਼ ਤੇ ਰਾਜਸਥਾਨ ਤੋਂ ਭੁੱਕੀ ਫੀਮ ਤੇ ਜਿਹੜੀ ਹੋਰ ਜਿਹੜਾ ਹੈਗਾ ਕੁਦਰਤੀ ਰੂਪ ਦੇ ਵਿੱਚ ਗਾਇਆ ਜਾਂਦਾ ਉਹ ਟਰੈਵਲ ਕਰਦਾ। ਪਰ ਜਿਹੜੀ ਮਾੜੀ ਗੱਲ ਪਿਛਲੇ 10 ਸਾਲ ਦੇ ਵਿੱਚ ਹੋਈ ਆ, ਪੰਜਾਬ ਦੇ ਵਿੱਚ ਵੀ ਨਸ਼ਾ ਪੈਦਾ ਹੋਣ ਲੱਗਿਆ ਜਦੋਂ ਸਿੰਥੈਟਿਕ ਡਰੱਗ ਦਾ ਧੰਦਾ ਪੰਜਾਬ ਦੇ ਵਿੱਚ ਚੱਲਦਾ, ਜਿਹਦੇ ਵਿੱਚ ਰਾਜਾ ਕੰਧੋਲਾ ਇਨਵੋਲਵ ਸੀ, ਇੱਕ ਭੋਲਾ ਸੀ ਇਹਨਾਂ ਦਾ, ਪੰਜਾਬ ਪੁਲਿਸ ਦਾ DSP, ਉਹ ਪਤਾ ਸੀ ਕਿਹਦੇ ਕਿੱਥੇ ਲਿੰਕ ਸੀਗੇ। ਇਹ ਸਾਰਾ ਇੱਕ ਬੜਾ ਫਗਵਾੜੇ ਕੋਲ ਫਾਰਮ ਸੀ ਉੱਥੇ ਬਣਦਾ ਸੀ। ਇਸ ਡਰੱਗ ਜਿਹੜੀ ਪਹਿਲੀ ਵਾਰ ਪੰਜਾਬ ਦੇ ਵਿੱਚ ਇੰਟਰੋਡਿਊਸ ਹੋਈ ਇਸ ਸਰਕਾਰ ਦੇ ਵਿੱਚ ਹੋਈ ਆ। ਮੈਂ ਦੱਸਦਾ ਵੀ 3 ਰੂਟਸ ਤੋਂ ਆਉਂਦਾ, ਇੱਕ ਅਫਗਾਨਿਸਤਾਨ ਤੋਂ ਚੱਲਦਾ, ਇੱਕ ਹਿੰਦੁਸਤਾਨ ਦੀਆਂ 2 ਸਟੇਟਾਂ MP ਤੇ ਰਾਜਸਥਾਨ ਤੋਂ ਚੱਲਦਾ, ਤੇ ਤੀਜਾ ਪੰਜਾਬ ਦੇ ਵਿੱਚ। ਇਹ ਜਿਹੜਾ ਤੀਜਾ ਪੈਦਾ ਕੀਤਾ ਉਹਦੇ ਲਈ ਸਰਕਾਰ ਸਿੱਧੇ ਰੂਪ 'ਚ ਜ਼ਿੰਮੇਵਾਰ ਸੀ। ਠੀਕ ਹੈ ਹਰਜੀਤ ਭੁੱਲਰ ਜੀ ਜਵਾਬ ਦਿਓ, ਪੰਜਾਬ ਦੇ ਵਿੱਚ ਵੀ ਕੀ ਸਿੰਥੈਟਿਕ ਡਰੱਗਸ ਬਣਦੀ ਹੈ? ਇਸ ਤਰ੍ਹਾਂ ਇੰਦਰਜੀਤ ਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਸ਼ਰਾਬ ਮਾਫੀਆ ਕੈਪਟਨ ਅਮਰਿੰਦਰ ਸਿੰਘ ਨੇ ਇੱਥੇ ਇੰਟਰੋਡਿਊਸ ਕੀਤਾ ਪੌਂਟੀ ਚੱਡੇ ਦੇ ਰੂਪ ਦੇ ਵਿੱਚ। ਔਰ ਜਦੋਂ ਤੱਕ ਸਿੰਥੈਟਿਕ ਡਰੱਗ ਦਾ ਜਿਹੜਾ ਸਵਾਲ ਹੈ, ਬੱਦੀ ਪੰਜਾਬ 'ਚ ਨਹੀਂ ਹੈਗਾ, ਬੱਦੀ ਜਿਹੜਾ ਹੈਗਾ ਹਿਮਾਚਲ 'ਚ ਹੈ। ਪੰਜਾਬ ਦੇ ਅੰਦਰ ਡਰੱਗਸ ਆਉਂਦੇ ਰਹੇ ਸਾਰੇ ਬਾਹਰੋਂ ਜੀ, ਪੰਜਾਬ 'ਚ ਆਪ ਕੋਈ ਪ੍ਰੋਡਕਸ਼ਨ ਨਹੀਂ ਡਰੱਗਸ ਦੀ ਹੈਗੀ। ਨਹੀਂ ਭੁੱਲਰ ਸਾਹਿਬ, ਇਹ ਲੈ ਕੇ ਮੈਂ ਤੁਹਾਨੂੰ ਐਡ ਕਰਦਾ, ਜਿਹੜਾ ਰਾਜਾ ਕੰਧੋਲੇ ਦੇ ਫਾਰਮ ਤੋਂ ਫੜਿਆ ਗਿਆ ਸੀ ਉੱਥੇ ਵੀ ਤਿਆਰ ਕੀਤਾ ਜਾਂਦਾ ਸੀ, ਕੁਛ ਬੱਦੀ ਤਿਆਰ ਕਰਦੇ ਸੀ, ਲੋਕ ਤਾਂ ਪੰਜਾਬ ਦੇ ਹੀ ਸੀ। ਦੇਖੋ ਜੇ ਸਰਕਾਰ ਨੇ ਐਫਰਟ ਕੀਤੇ ਤਾਂ ਫੜਿਆ ਵੀ ਗਿਆ, ਸਰਕਾਰ ਨੇ ਖੁੱਲ੍ਹਾ ਤਾਂ ਛੱਡਿਆ ਨਹੀਂ ਸੀਗਾ। ਅਗਰ ਸਰਕਾਰ ਆਪ ਟ੍ਰਾਂਸਫਰਾਂ ਕੋਲ ਰਾਤ ਨੂੰ ਸਪਲਾਈ ਹੁੰਦਾ, ਤੁਸੀਂ ਵੇਖੋ ਪਿੰਡਾਂ ਦੇ ਹਾਲਾਤ ਕੀ ਨੇ, ਮੁੰਡਿਆਂ ਦੇ ਹਾਲਾਤ ਕੀ ਨੇ, ਔਰ ਘਰਾਂ ਦੇ ਵਿੱਚ ਜਿਹੜਾ ਕਲੇਸ਼ ਆ, ਕਈਆਂ ਦੀਆਂ ਘਰ ਵਾਲੀਆਂ ਭੱਜ ਗਈਆਂ ਤੇ ਜਿਹੜੇ ਨੌਜਵਾਨ ਪੁੱਤ ਖੋਲੇ। ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣੇ ਵਾਲਾ, ਪਵਿੱਤਰ ਧਰਤੀ ਆ ਜਿੱਥੇ ਛੋਟੇ ਸਾਹਿਬਜ਼ਾਦੇ ਨੇ ਸ਼ਹਾਦਤ ਦਿੱਤੀ ਆ, ਪਰ ਜੋ ਹਾਲਾਤ ਨੇ ਪਿੰਡਾਂ ਦੇ ਔਰ ਬੜੇ ਕਿੰਤਾ ਜਾਤ ਹੋਏ ਨੇ। ਮੈਂ ਸਮਝਦਾ ਪੰਜਾਬ ਦੀ ਜਿਹੜੀ ਪਨੀਰੀ ਸੀ। ਠੀਕ ਠੀਕ ਹੈ ਗੁਰਪ੍ਰਤਾਪ ਜੀ, ਗੁਰਪ੍ਰਤਾਪ ਜੀ ਸਵਾਲ ਕਾਂਗਰਸ ਦੇ ਕਰ ਲਾਂ ਜੀ। ਹਾਂ ਹਾਂ ਭੁੱਲਰ ਸਾਹਿਬ ਕਰੋ ਜਲਦੀ ਨਾਲ ਜੀ। ਇੰਦਰ ਜੀ, ਇਸ ਤਰ੍ਹਾਂ ਹੈ ਜੀ ਕਿ ਜਿਹੜਾ ਨਸ਼ਾ ਹੈ, ਚਾਹੇ ਉਹ ਸਿੰਥੈਟਿਕ ਡਰੱਗਸ ਹੈ, ਚਾਹੇ ਉਹ ਸਮੈਕ ਹੈ, ਚਾਹੇ ਕਿਸੇ ਵੀ ਤਰੀਕੇ ਦਾ ਨਸ਼ਾ ਹੈ, ਉਹ ਸਿਰਫ ਕੋਈ ਪੰਜਾਬ ਦੀ ਇੱਕ ਸਮੱਸਿਆ ਨਹੀਂ ਰਹਿ ਗਈ ਹੈਗੀ। ਇੰਟਰਨੈਸ਼ਨਲ ਤੌਰ ਦੇ ਉੱਤੇ ਟੈਰਰਿਜ਼ਮ ਤੋਂ ਬਾਅਦ ਇੱਕ ਸੈਕਿੰਡ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਪੂਰੇ ਦੁਨੀਆ ਦੀ, ਉਹ ਨਸ਼ਾ ਹੀ ਹੈ। ਔਰ ਪੰਜਾਬ ਨੂੰ ਉਹਦੇ ਵਿੱਚ ਬਹੁਤ ਜ਼ਿਆਦਾ ਬਦਨਾਮ ਕੀਤਾ ਗਿਆ। ਜੇ ਆਪਾਂ ਅਦਰ ਸਟੇਟਸ ਵੀ ਦੇਖ ਲਈਏ ਤਾਂ ਅਦਰ ਸਟੇਟ ਦੇ ਵਿੱਚ ਵੀ ਨਸ਼ੇ ਦੀ ਬਹੁਤ ਮਾੜੀ ਹਾਲਤ ਹੈ। ਜਿਹੜੀ ਹੁਣੇ ਗੱਲ ਕੀਤੀ ਹੈ ਵੀ ਹਰਿਆਣੇ ਤੋਂ ਨਸ਼ਾ ਆਉਂਦਾ ਸੀਗਾ, ਇਹਦਾ ਮਤਲਬ ਹਰਿਆਣੇ 'ਚ ਪਹਿਲਾਂ ਨਸ਼ਾ ਜ਼ਿਆਦਾ ਸੀਗਾ, ਉੱਥੋਂ ਪੰਜਾਬ ਸਪਲਾਈ ਹੁੰਦਾ ਸੀਗਾ, ਅਤੇ ਹਰਿਆਣੇ ਦੇ ਸਰਕਾਰ ਦੇ ਹੁੱਡਾ ਦੀ ਸੀ, ਉਹ ਵੀ ਕਾਂਗਰਸ ਦੀ ਸਰਕਾਰ ਸੀ, ਮਤਲਬ ਕਾਂਗਰਸ ਦੀ ਸਰਕਾਰ ਜਿਹੜੀ ਹੈ ਪੰਜਾਬ ਦਾ ਨਸ਼ਾ ਸਪਲਾਈ ਕਰਦੀ ਸੀ। ਠੀਕ ਹੈ, ਜਿਹੜਾ ਨਸ਼ਾ ਹੈ ਉਹ ਨਸ਼ਾ ਬਾਹਰ ਹੋ ਜਾ ਰਿਹਾ ਹੈ। ਇਸ ਗੱਲ ਦਾ ਵੀ ਜਵਾਬ ਦੇ ਦੇਣਾ ਵੀ ਰਾਜਸਥਾਨ ਤੇ MP ਦੇ ਵਿੱਚ ਸਰਕਾਰ ਕਿਹਦੀ ਸੀ? ਠੀਕ ਹੈ ਗੁਰਪ੍ਰਤਾਪ ਜੀ, ਇੰਦਰਜੀਤ ਜੀ, ਗੁਰਪ੍ਰਤਾਪ ਜੀ, ਮੈਂ ਤੁਹਾਡੇ ਤੋਂ ਇਹ ਸਵਾਲ ਵੀ ਪੁੱਛਣਾ ਚਾਹੂੰਗੀ ਕਿਉਂਕਿ ਇਲਜ਼ਾਮ ਇਹ ਵੀ ਲੱਗ ਰਿਹਾ ਕਿ ਕਾਂਗਰਸ ਨੇ ਵੀ ਜੋ ਹੈ ਆਪਣੀ ਸਰਕਾਰ ਦੇ ਵੇਲੇ ਜੋ ਹੈ ਪੰਜਾਬ ਦੇ ਵਿੱਚ ਨਸ਼ੇ ਦੀ ਸਪਲਾਈ ਵਧਾਈ। ਦੇਖੋ ਪਹਿਲੀ ਗੱਲ ਤਾਂ ਮੈਂ ਸੰਪਲਾ ਸਾਹਿਬ ਜਿਹੜੇ ਨੇ ਉਹ BJP ਦੇ ਪ੍ਰਧਾਨ ਉਹ ਬੋਲ ਕੇ ਗਏ ਕਿ ਇੱਥੇ ਨਸ਼ਾ ਹੈ ਹੀ ਨਹੀਂ। ਮੈਂ ਉਹਨਾਂ ਨੂੰ ਇਹ ਜੇ ਕਿਤੇ ਚੈਨਲ ਵੇਖਦੇ ਹੋਣ, ਆਹ ਇੱਕ ਮੋਦੀ ਸਾਹਿਬ ਨੇ 21 ਅਪ੍ਰੈਲ 2014 ਨੂੰ ਆਹ ਇਸ਼ਤਿਹਾਰ ਦਿੱਤਾ ਸੀਗਾ
ਇਹ ਮੋਦੀ ਸਾਹਿਬ ਇਹ ਇਹਨਾਂ ਦੇ ਪ੍ਰਧਾਨ ਨੇ ਪ੍ਰਧਾਨ ਮੰਤਰੀ ਨੇ ਹਾਈ ਟਾਈਮ ਵੀ ਕ੍ਰਸ਼ ਦੀ ਮੈਨੇਸ ਆਫ ਡਰੱਗਸ ਟਾਈਮ ਫਾਰ ਚੇਂਜ ਟਾਈਮ ਫਾਰ ਮੋਦੀ ਅੱਗੇ ਲਿਖਦੇ ਨੇ ਆਵਰ ਗਵਰਨਮੈਂਟ ਵਿਲ ਕਮਿਟ ਟੂ ਵਾਈਪਿੰਗ ਆਊਟ ਮੈਨੇਸ ਆਫ ਨਰਕੋਟਿਕਸ ਫਰੋਮ ਪੰਜਾਬ ਅ ਮੈਨੇਸ ਵਿਚ ਹੈਜ਼ ਅਡਿਕਟਡ ਆਵਰ ਯੂਥ ਐਂਡ ਲੈਫਟ ਆਵਰ ਫੈਮਿਲੀਜ਼ ਡਿਸਟਰੋਇਡ ਇਨ ਇਟਸ ਵੇਕ ਇਹ ਮੰਨਣ ਨੂੰ ਤਿਆਰ ਨਹੀਂ ਮੋਦੀ ਸਾਹਿਬ ਤੇ ਮੰਨਦੇ ਨੇ ਇਸ਼ਤਿਹਾਰਾਂ ਇਸ਼ਤਿਹਾਰ ਦੇ ਰਹੇ ਨੇ ਤੇ ਸਾਡੀ ਜਿਹੜੀ ਇੱਥੋਂ ਦੀ ਲੋਕਲ ਲੀਡਰਸ਼ਿਪ ਆ ਮੰਨਣ ਨੂੰ ਤਿਆਰ ਨਹੀਂ ਇਸ ਤੋਂ ਸ਼ਰਮਨਾਕ ਗੱਲ ਮੈਂ ਕਹਿੰਦਾ ਹੋ ਨਹੀਂ ਸਕਦੀ ਆ ਸੰਪਲਾ ਜੀ ਨੂੰ ਮੇਰੇ ਹਿਸਾਬ ਨਾਲ ਆ ਜਾਂ ਤੇ ਇਹਦੇ ਚੈਨਲ ਤੇ ਮਾਫੀ ਮੰਗਣੀ ਚਾਹੀਦੀ ਹੈ ਤੇ ਜਾਂ ਕਹਿਣਾ ਚਾਹੀਦਾ ਕਿ ਮੋਦੀ ਸਾਹਿਬ ਝੂਠ ਬੋਲਦੇ ਪਏ ਨੇ ਇਹ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਨਾਲ ਇਹ ਇੱਕ ਝੂਠ ਤੇ ਖਿਲਵਾੜ ਕਰਦੇ ਪਏ ਨੇ ਇਹਦਾ ਜਿਹੜਾ ਹੈ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਏਗਾ ਔਰ ਆਉਂਦੀਆਂ ਚੋਣਾਂ 'ਚ ਪਤਾ ਲੱਗ ਜਾਏਗਾ ਵੀ ਇਹ ਜਿਹੜਾ ਸੱਚ ਜਿਹੜੀ ਇਹ ਲੜਾਈ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਏਗਾ ਦੂਜੀ ਗੱਲ ਇਹ ਚਲੋ ਸਾਰੇ ਆਹ ਸੁਪਰੀਮ ਕੋਰਟ ਦੇ ਇਹਦੇ ਫੈਸਲਾ ਸੁਪਰੀਮ ਕੋਰਟ ਨੇ ਇੰਨੇ ਜ਼ਿਆਦਾ ਇਹਨਾਂ ਨੂੰ ਸਟ੍ਰਿਕਟ ਜਿਹੜੀਆਂ ਰੈਪਿੰਗ ਕੀਤੀ ਸੀਗੀ ਵੀ ਤੁਸੀਂ ਮੰਨਣ ਨੂੰ ਤਿਆਰ ਨਹੀਂ देखो इंदर जी पंजाब सरकार ने अगर नशा मुक्त केंद्र खोले इसे करके खोले कि जे बाहरों कोई नशा सप्लाई हो रहा है और जो नौजवान खराब किया जा रहा है उन्होंने नशा मुक्त केंद्र खोले उन्होंने जिहड़े बंदे सप्लाई कर रहे सी जां जिहड़े बंदे मेन ड्रग्स विच इनवॉल्व सीगे उन्हां दे परचे भी दित्ते गए इस गल नूं मेरे भरा भी मानदे ने भी 330 परचे होए 1300 परचे होए जे ओह परचे होए सरकार विच संजीदा सी तां ही परचे कीते गए जे सरकार इनवॉल्व हुंदी ड्रग्स वेचण दे विच जां सरकार उहदे विच सहमत हुंदी ते फिर परचे कद लई करने सी जां नशा मुक्त केंद्र कद लई खोलणे सीगे फिर तां उहनां दा धंधा चल रहा सी धंधा चलाई जांदे नी इहदे विच जिहड़ा माफिया है उह इनवॉल्व है मैं तुहानूं पहलां वी कहा भी नशा भी जिहड़ा हैगा एक टैररिज़म वर्गी एक लानत है हर जगह दे उत्ते इह कोई सरकारां नहीं चलाउंदियां हैगियां कि सरकार ने शुरू करता है काम इह गैंग ने माफिया ने जिहड़े काम कर रहे है लेकिन उहनां माफिया नूं फड़ना सरकार की जिम्मेवारी बनती है और सरकार ने उह काम कीता जिहदे विच पोला भी फड़िया गया जिहदे विच होर भी लोग फड़े गए और इस चीज़ नूं ठल पाउण दी कोशिश की गई है बाकी तुसीं अदर स्टेट दे विच भी जाके देखो भी उत्थे नशा दा की हाल है जिथे कांग्रेस राज ने उत्थे भी देखो तुम उत्थे नशा का की हाल है हर जगह ते नशा विक रहा है ऐसा नहीं कि नहीं विक रहा है उन्हें डिनाई नहीं किया जा सकता ठीक है क्योंकि माफिया ने अपना काम करना ही करना ते सरकारां ने अपना काम करना रोकने वास्ते ठीक है पुलर साहब ठीक है पर पंजाब सरकार ने अपने लेवल पे इस करके कांग्रेस ने मैनिफेस्टो दे विच इसनु शामिल कर लिया गया है कि चार हफ्तों दे विच नशा जो है खत्म कर दिया जाएगा पर मैं तोड़े कोल मान साहब वापस आऊंगी कांग्रेस दे कोल पुलर साहब तोड़े कोल भी ते जाना के मान साहब तो क्या कर ब्लू प्रिंट की खाका की किस तरह दे नाल ओ पंजाब चो नशा खत्म करेंगे जो उन्हां दी सरकार 2017 दे विच आंदी है ते इस विचाले सवाल असीं अपने दर्शकां नूं भी पूछ रहे हां उस सवाल एक बार तुहानूं फिर दस दिए कि चार हफ्ते दे विच पंजाब नशा मुक्त होवेगा हाँ दे लई टाइप करो ZPHS स्पेस दियो Y ते ना दे लई टाइप करो ZPHS स्पेस दियो N ते अपने जवाब 57575 ते SMS कर दियो कॉल भी कर सकदे हो 1800 1800 3535 ते पर ब्रेक तो बाद